ਕੀ ਦਰਬਾਰ ਸਾਹਿਬ 'ਤੇ ਜੋ ਹਮਲਾ ਹੋਇਆ ਉਹ ਪੰਜਾਬ ਦੀ ਕਤਲੋਗਾਰਤ ਨੂੰ ਰੋਕਣ ਵਾਸਤੇ ਹੋਇਆ ਸੀ। ਪੰਜਾਬੀ ਦੁਨੀਆ 'ਤੇ ਫੇਸਬੁੱਕ ਪੇਜ 'ਤੇ ਮੈਂ ਗਗਨਦੀਪ ਸਿੰਘ ਤੁਹਾਡਾ ਸਵਾਗਤ ਕਰਦਾ ਹਾਂ। ਅੱਜ ਕੋਈ ਵੀ ਹਿੰਦੂ ਹੋਵੇ, ਮੁਸਲਮਾਨ ਹੋਵੇ ਜਾਂ ਸਿੱਖ ਹੋਵੇ, ਸਾਲ 1985 ਨੂੰ ਐਵੇਂ ਯਾਦ ਕਰਦਾ ਹੈ ਜਿਸ ਸਾਲ ਪੰਜਾਬ ਦੇ ਚਾਰੇ ਪਾਸੇ ਹਾਹਾਕਾਰ ਅਤੇ ਕਤਲੋਗਾਰਤ ਫੈਲੀ ਹੋਈ ਸੀ। ਇਸੇ ਵਿੱਚੋਂ ਹੀ 1984 ਦਰਬਾਰ ਸਾਹਿਬ 'ਤੇ ਹੋਇਆ ਹਮਲਾ ਨਿਕਲਿਆ ਸੀ। ਸਮੇਂ ਦੀਆਂ ਸਰਕਾਰਾਂ ਵੱਲੋਂ ਵਾਰ ਵਾਰ ਇਹੀ ਕਿਹਾ ਜਾਂਦਾ ਰਿਹਾ ਹੈ ਕਿ ਪੰਜਾਬ ਵਿੱਚ ਕਤਲੋਗਾਰਤ ਬਹੁਤ ਵੱਧ ਗਈ ਹੈ ਅਤੇ ਦਰਬਾਰ ਸਾਹਿਬ 'ਤੇ ਹਮਲੇ ਤੋਂ ਬਿਨਾਂ ਹੋਰ ਕੋਈ ਵੀ ਹੱਲ ਨਹੀਂ ਹੈ। ਸੰਨ 84 ਤੋਂ ਪਹਿਲਾਂ ਯਾਨੀ ਕਿ ਸਾਲ 1983 ਦੇ ਜੇਕਰ ਅੰਕੜਿਆਂ 'ਤੇ ਝਾਤ ਮਾਰੀ ਜਾਵੇ ਤਾਂ ਅਸੀਂ ਪੜਤਾਲਦੇ ਹਾਂ ਕਿ ਇਹਨਾਂ ਦੇ ਦਾਅਵਿਆਂ ਅਤੇ ਧਾਰਨਾਵਾਂ 'ਤੇ ਬਿਲਕੁਲ ਉਲਟ ਗੱਲ ਸਾਹਮਣੇ ਆਉਂਦੀ ਹੈ। ਅਸਲ ਵਿੱਚ ਸੰਨ 1983 ਵਿੱਚ ਪੰਜਾਬ 'ਚ ਜੁਰਮ ਦੀ ਦਰ ਭਾਰਤ ਦੇ ਬਾਕੀ ਸੂਬਿਆਂ ਨਾਲੋਂ ਕਿਤੇ ਘੱਟ ਸੀ। ਕੋਈ ਵੀ ਉਹ ਕੰਮ ਜਿਸ ਨੂੰ ਭਾਰਤ ਸਰਕਾਰ ਵੱਲੋਂ ਗੈਰ ਕਾਨੂੰਨੀ ਐਲਾਨਿਆ ਜਾਂਦਾ ਹੈ ਪੰਜਾਬ ਵਿੱਚ ਬਿਲਕੁਲ ਘੱਟ ਹੋ ਰਿਹਾ ਸੀ। ਇਹਨਾਂ ਅੰਕੜਿਆਂ 'ਤੇ ਜੇਕਰ ਝਾਤ ਮਾਰੀ ਜਾਵੇ ਤਾਂ ਸਾਲ 1993 ਦੇ ਵਿੱਚੋਂ ਹਰੇਕ 1 ਲੱਖ ਦੀ ਆਬਾਦੀ ਵਿੱਚ ਜੋ ਥਾਣਿਆਂ ਵਿੱਚ ਜੁਰਮ ਦੇ ਮਾਮਲੇ ਦਰਜ ਕੀਤੇ ਗਏ ਸਨ, ਭਾਰਤ ਸਰਕਾਰ ਅਨੁਸਾਰ ਉਹਨਾਂ ਵਿੱਚ ਪੰਜਾਬ ਦਾ ਸਥਾਨ ਬਿਲਕੁਲ ਹੇਠਲੇ ਪੱਧਰ 'ਤੇ ਸੀ। ਇਹਨਾਂ ਅੰਕੜਿਆਂ 'ਤੇ ਜੇਕਰ ਝਾਤ ਮਾਰੀ ਜਾਵੇ ਤਾਂ ਜੋ ਥਾਣੇ ਵਿੱਚ ਦਰਜ ਸਨ ਉਹਨਾਂ ਵਿੱਚ ਮੱਧ ਪ੍ਰਦੇਸ਼ ਵਿੱਚ ਸਭ ਤੋਂ ਵੱਧ ਮਾਮਲੇ ਦਰਜ ਕੀਤੇ ਗਏ ਸਨ, ਜਿਨ੍ਹਾਂ ਵਿੱਚ ਉਹਨਾਂ ਦੀ ਗਿਣਤੀ 303, ਜੰਮੂ ਕਸ਼ਮੀਰ ਵਿੱਚ 272, ਤ੍ਰਿਪੁਰਾ ਵਿੱਚ 270, ਮਹਾਰਾਸ਼ਟਰ ਵਿੱਚ 238, ਆਸਾਮ ਵਿੱਚ 232, ਨਾਗਾਲੈਂਡ ਵਿੱਚ 228, ਤਾਮਿਲਨਾਡੂ ਵਿੱਚ 227, ਗੁਜਰਾਤ ਵਿੱਚ 222, ਆਂਧਰਾ ਵਿੱਚ 151, ਬਿਹਾਰ ਵਿੱਚ 147, ਹਰਿਆਣਾ ਵਿੱਚ 121, ਮੇਘਾਲਿਆ ਵਿੱਚ 115, ਹਿਮਾਚਲ ਵਿੱਚ 98, ਪੰਜਾਬ ਵਿੱਚ 79 ਅਤੇ ਸਿੱਕਮ ਵਿੱਚ 73 ਮਾਮਲੇ ਦਰਜ ਦੱਸੇ ਜਾ ਰਹੇ ਹਨ। ਮਤਲਬ ਇਹ ਕਿ ਪੰਜਾਬ 'ਚ ਜੁਰਮ ਬਸ ਸਿੱਕਮ ਤੋਂ ਕਿਤੇ ਜ਼ਿਆਦਾ ਸੀ। ਜੇ ਪੰਜਾਬ ਵਿੱਚ ਕਤਲੋਗਾਰਤ ਨੂੰ ਰੋਕਣ ਲਈ ਦਰਬਾਰ ਸਾਹਿਬ 'ਤੇ ਹਮਲਾ ਕਰਨਾ ਇੰਨਾ ਹੀ ਜ਼ਰੂਰੀ ਸੀ ਤਾਂ ਫਿਰ ਬਾਕੀ ਸੂਬਿਆਂ ਵਿੱਚ ਜਿੱਥੇ ਪੰਜਾਬ ਤੋਂ ਕਿਤੇ ਜ਼ਿਆਦਾ ਕਤਲੋਗਾਰਤ ਹੋ ਰਹੀ ਸੀ ਉੱਥੇ ਕਤਲੋਗਾਰਤ ਨੂੰ ਰੋਕਣ ਵਾਸਤੇ ਕੇਂਦਰ ਸਰਕਾਰ ਨੇ ਦਰਬਾਰ ਸਾਹਿਬ ਵਰਗਾ ਹਮਲਾ ਕਿਉਂ ਨਹੀਂ ਕਰਵਾਇਆ ਅਤੇ ਉਸ 'ਤੇ ਅਜਿਹੀ ਕਾਰਵਾਈ ਉਹਨਾਂ ਸੂਬਿਆਂ 'ਤੇ ਅਜਿਹੀ ਕਾਰਵਾਈ ਕਿਉਂ ਨਹੀਂ ਕੀਤੀ? ਇੱਥੋਂ ਤੱਕ ਜੇਕਰ ਗੱਲ ਕੀਤੀ ਜਾਵੇ ਤਾਂ ਸਭ ਤੋਂ ਸਾਊ ਸੂਬਾ ਜਿਸ ਨੂੰ ਹਿਮਾਚਲ ਅਤੇ ਪੜ੍ਹਿਆ ਲਿਖਿਆ ਸੂਬਾ ਕੇਰਲਾ ਕਿਹਾ ਜਾਂਦਾ ਹੈ, ਉਸ ਵਿੱਚ ਵੀ ਸਾਲ 1983 ਵਿੱਚ ਪੰਜਾਬ ਨਾਲੋਂ ਕਿਤੇ ਵੱਧ ਕਤਲੋਗਾਰਤ ਹੋ ਰਹੀ ਸੀ। ਇਹਨਾਂ ਤੱਥਾਂ ਤੋਂ ਸਾਫ਼ ਸਪਸ਼ਟ ਹੈ ਕਿ ਪੰਜਾਬ ਵਿੱਚ ਅਜਿਹੀ ਕੋਈ ਵੀ ਜੱਗੋ ਤੇਰਵੀਂ ਕਤਲੋਗਾਰਤ ਨਹੀਂ ਹੋ ਰਹੀ ਸੀ ਜਿਸ ਨੂੰ ਰੋਕਣ ਲਈ ਦਰਬਾਰ ਸਾਹਿਬ 'ਤੇ ਹਮਲਾ ਕਰਵਾਇਆ ਜਾਂਦਾ। ਉਸ ਸਮੇਂ ਦੇ ਪੱਤਰਕਾਰ ਸਰਦਾਰ ਸੁਖਦੇਵ ਸਿੰਘ ਨੇ ਦੱਸਿਆ ਕਿ ਪੰਜਾਬ ਵਿੱਚ ਜੋ ਕਤਲੋਗਾਰਤ ਹੋ ਰਹੀ ਸੀ ਉਹ ਸਾਰੀਆਂ ਝੂਠੀਆਂ ਧਾਰਨਾਵਾਂ, ਅਖਬਾਰਾਂ ਵਿੱਚ ਜੋ ਝੂਠੀਆਂ ਖਬਰਾਂ ਪ੍ਰਕਾਸ਼ਿਤ ਹੋ ਰਹੀਆਂ ਸਨ, ਜਾਂ ਰੇਡੀਓ ਅਤੇ ਟੀਵੀਜ਼ਨ 'ਤੇ ਜੋ ਮਨਘੜਤ ਖਬਰਾਂ ਸਰਕਾਰਾਂ ਵੱਲੋਂ ਚਲਾਈਆਂ ਜਾ ਰਹੀਆਂ ਸਨ, ਉਹਨਾਂ ਨੂੰ ਦੇਖ ਕੇ ਹੀ ਕਾਰਵਾਈ ਕੀਤੀ ਗਈ ਸੀ। ਜੇਕਰ ਅਗਲੀ ਗੱਲ ਸੁਣ ਕੇ ਤੁਹਾਨੂੰ ਹੋਰ ਵੀ ਸਮਝ ਆ ਜਾਵੇ ਅਤੇ ਹਮਲਾ ਕਿਉਂ ਮਤਲਬ ਬਣਾਇਆ ਗਿਆ ਅਤੇ ਅਜਿਹਾ ਮਾਹੌਲ ਕਿਉਂ ਸਿਰਜਿਆ ਗਿਆ ਕਿ ਦਰਬਾਰ ਸਾਹਿਬ 'ਤੇ ਹਮਲਾ ਕੀਤਾ ਜਾਵੇ, ਸਾਲ ਗੱਲ 1987 ਦੀ ਹੈ ਜਦੋਂ ਪੀ ਚਿਦੰਬਰਮ ਉਦੋਂ ਕੇਂਦਰ ਸਰਕਾਰ ਵਿੱਚ ਹੋਮ ਸਟੇਟ ਮਿਨਿਸਟਰ ਹੁੰਦਾ ਸੀ। ਪੰਜਾਬ ਵਿੱਚ ਖੜਕੂਵਾਦ ਵੀ ਪੂਰਾ ਜ਼ੋਰ 'ਤੇ ਸੀ। ਇਸ ਕੋਲ ਸਾਬਕਾ ਖਜ਼ਾਨਾ ਮੰਤਰੀ ਬਲਵੰਤ ਸਿੰਘ ਪੰਜਾਬ ਵਿੱਚ ਚੱਲ ਰਹੇ ਰੌਲੇ ਦੀ ਗੱਲ ਕਰਨ ਗਿਆ। ਚਿਦੰਬਰਮ ਨੇ ਜਵਾਬ ਵਿੱਚ ਉਸਨੂੰ ਜੋ ਕਿਹਾ ਉਹ ਹੁਣ ਸੁਣੋ। ਉਹਨੇ ਕਿਹਾ ਕਿ ਚਿਦੰਬਰਮ ਨੇ ਕੇਂਦਰ ਪੰਜਾਬ ਬਾਰੇ ਜੋ ਫੈਸਲਾ ਲਵੇਗਾ ਇਸ ਗੱਲ ਨੂੰ ਧਿਆਨ 'ਚ ਰੱਖਿਆ ਜਾਵੇਗਾ ਕਿ ਦੂਜੇ ਰਾਜਾਂ ਵਿੱਚ ਹਿੰਦੂਆਂ ਨੂੰ ਲੱਗੇ ਕਿ ਪੰਜਾਬ ਵਿੱਚ ਅੱਤਵਾਦ ਦਾ ਮਸਲਾ ਚੱਲ ਰਿਹਾ ਹੈ। ਫਿਲਹਾਲ ਪੰਜਾਬ ਦਾ ਮਸਲਾ ਸਾਡੇ ਵਾਸਤੇ ਪਹਿਲ 'ਤੇ ਨਹੀਂ ਹੈ, ਅਸੀਂ ਇਸ ਨੂੰ ਮੰਤਰੀ ਮੰਡਲ ਵਿੱਚ ਹੋਣ ਵਾਲੇ ਬਦਲਾਅ ਤੋਂ ਬਾਅਦ ਹੀ ਦੇਖਾਂਗੇ। ਬਰਨਾਲਾ ਸਰਕਾਰ ਇਸ ਕਰਕੇ ਬਰਖਾਸਤ ਕੀਤੀ ਗਈ ਕਿਉਂਕਿ ਪੰਜਾਬ ਤੋਂ ਬਾਹਰ ਬਾਕੀ ਦੇ ਭਾਰਤ ਨੂੰ ਇਹ ਨਹੀਂ ਲੱਗਿਆ ਕਿ ਬਰਨਾਲਾ ਸਰਕਾਰ ਅੱਤਵਾਦ ਨੂੰ ਮਸਲਣ ਵਿੱਚ ਸਫਲ ਸੀ। ਇੱਥੇ ਪੰਜਾਬ ਦੇ ਸਿੱਖ ਅਤੇ ਹਿੰਦੂ ਦੋਵੇਂ ਵਾਸਤੇ ਗੱਲ ਸਮਝਣ ਵਾਲੀ ਹੈ ਕਿ ਪੰਜਾਬ ਦਾ ਮਸਲਾ ਪੰਜਾਬ ਵਾਸੀਆਂ ਦੇ ਹਿਸਾਬ ਨਾਲ ਨਹੀਂ, ਸਗੋਂ ਪੰਜਾਬ ਤੋਂ ਬਾਹਰ ਵਸਦੇ ਲੋਕਾਂ ਦੀ ਨਜ਼ਰ ਤੋਂ ਸਮਝਾ ਅਤੇ ਉਸ ਮੁਤਾਬਕ ਹੱਲ ਕੀਤਾ ਜਾ ਰਿਹਾ ਸੀ। ਪਹਿਲਾਂ ਪੰਜਾਬ ਤੋਂ ਬਾਹਰਲੇ ਲੋਕਾਂ ਨੂੰ ਗੋਦੀ ਮੀਡੀਆ ਨੇ ਝੂਠੀਆਂ ਖਬਰਾਂ ਰਾਹੀਂ ਦੱਸਿਆ ਕਿ ਪੰਜਾਬ ਵਿੱਚ ਹਿੰਦੂ ਮਾਰੇ ਜਾ ਰਹੇ ਹਨ। ਜਦੋਂ 1983 ਵਿੱਚ ਪੰਜਾਬ ਨਾਲੋਂ ਵੱਧ ਹਿੰਦੂ ਬਹੁ ਗਿਣਤੀ ਵਾਲੇ ਸੂਬਿਆਂ ਵਿੱਚ ਕਤਲ ਹੋ ਰਹੇ ਸੀ, ਨਾਲੇ ਜਿਵੇਂ ਕਿ ਝੂਠੀ ਧਾਰਨਾ ਬਣਾਈ ਗਈ ਕਿ ਕੇਂਦਰ ਪੰਜਾਬ ਦੇ ਹਿੰਦੂਆਂ ਦਾ ਬਹੁਤ ਫਿਕਰ ਸੀ, ਉਸ ਦੇ ਉਲਟ ਕੇਂਦਰ ਨੂੰ ਪੰਜਾਬ ਦੇ ਹਿੰਦੂਆਂ ਦਾ ਕੋਈ ਫਿਕਰ ਨਹੀਂ ਸੀ, ਸਗੋਂ ਮੰਤਰੀ ਮੰਡਲ ਵਿੱਚ ਬਦਲਾਅ ਵਰਗਾ ਛੋਟਾ ਮਸਲਾ ਜ਼ਿਆਦਾ ਮਹੱਤਵਪੂਰਨ ਲੱਗ ਰਿਹਾ ਸੀ ਉਹਨਾਂ ਨੂੰ। ਇਹ ਸਾਰੀ ਕਾਰਵਾਈ ਇਸੇ ਕਰਕੇ ਅੰਜਾਮ ਦਿੱਤੀ ਗਈ ਕਿ ਦਰਬਾਰ ਸਾਹਿਬ 'ਤੇ ਅਟੈਕ ਕੀਤਾ ਜਾਵੇ ਅਤੇ ਮਨਘੜਤ ਖਬਰਾਂ ਨੂੰ ਪ੍ਰਕਾਸ਼ਿਤ ਕੀਤਾ ਜਾਵੇ। ਇਸ ਕਰਕੇ ਹੀ ਦਰਬਾਰ ਸਾਹਿਬ 'ਤੇ ਹੋ ਰਹੇ ਹਮਲੇ ਨੂੰ ਕਾਰਨਾਂ ਨੂੰ ਸਮਝਣ ਲਈ ਅਸੀਂ ਪਹਿਲਾਂ ਬਣਾਈਆਂ ਧਾਰਨਾਵਾਂ ਨੂੰ ਇੱਕ ਪਾਸੇ ਰੱਖ ਕੇ ਹਾਲਾਤਾਂ ਬਾਰੇ ਦੁਬਾਰਾ ਸਮਝ ਪੈਦਾ ਕਰੋ, ਉਹ ਸਮਝ ਜੋ ਤੱਥਾਂ ਦੇ ਹਿਸਾਬ ਨਾਲ ਬਣਾਈ ਗਈ ਹੋਵੇ। ਧੰਨਵਾਦ।